ਆਹ ਵੀਡੀਓ ਦੇਖੋ ਯਾਰ ਇੱਕ ਨਾ। ਇਹ ਯਾਰ ਆਪਾਂ ਕਿੰਨੇ ਵਾਰੀ ਦੇਖਿਆ ਜੀ ਆਪਣੇ ਘਰਾਂ 'ਚ ਡੰਗਰਾਂ ਦੀ ਬਾੜੀ 'ਚ ਨਾ ਸੱਪ ਆ ਜੇ ਤਾਂ ਜਿਹੜੇ ਪਸ਼ੂ ਨੂੰ ਛਾਲਾਂ ਮਾਰਨ ਲੱਗਣਗੇ ਨਾ, ਰਿੰਗਣ ਲੱਗਣਗੇ। ਯਾਰ ਆਹ ਪਹਿਲੀ ਵਾਰੀ ਦੇਖਿਆ ਮੈਂ ਵੀ, ਤੁਸੀਂ ਦੱਸੋ ਕਮੈਂਟ ਕਰਕੇ ਵੀ ਹੋ ਸਕਦਾ ਇਹਦਾ ਰੀਅਲਟੀ 'ਚ ਆਪਾਂ ਨੂੰ ਪਤਾ ਓਰੀਜਨਲ ਹੈਗਾ ਨਾ। ਦੇਖੋ ਯਾਰ ਝੋਟੀ ਹੈ, ਸੱਪ ਨੂੰ ਕਿਵੇਂ ਜੀਭਾਂ ਮਾਰ ਮਾਰ ਨਾ ਯਾਰ ਨੂੰ ਲਾਡ ਕਰ ਰਹੀ ਹੈ ਨਾ। ਸੱਪ ਨੂੰ ਵੀ ਪਤਾ ਲੱਗ ਰਿਹਾ ਹੈਗਾ, ਸੱਪ ਵੀ ਪੂਰਾ ਕਾਲਾ ਨਾਗ ਆ। ਦੇਖੋ ਯਾਰ ਵੀ ਮੈਨੂੰ ਤਾਂ ਲੱਗਦਾ ਇਹ ਬਖਸ਼ਦਾ ਨਹੀਂ ਇਹਨੂੰ ਯਾਰ। ਯਾਰ ਤੁਸੀਂ ਆਪ ਹਿਸਾਬ ਲਾ ਲਓ ਯਾਰ, ਆਪਾਂ ਡੰਗਰ ਛਾਲਾਂ ਲੱਗੇ ਨੇ ਮਾਰਨ।